ਪਤਾ ਹੀ ਆ ਹੁਣ ਸਾਰੀ ਜਾਣੀ ਜਾਣ ਪਤਾ ਕਿਹਨੂੰ ਨੀ ਪਰ ਫਿਰ ਆਪਾਂ ਨੇ ਕੀ ਲੈਣਾ ਵਾਲੀਆਂ ਗੱਲਾਂ ਕਰਕੇ ਆਪਾਂ ਨੂੰ ਕੀ ਫਾਇਦਾ ਕੋਈ ਨਾ ਭਤੀਜ ਉਹ ਮਨ ਨੀ ਹਲਕਾ ਕਰੀਦਾ ਹੁੰਦਾ ਚਾਚਾ ਆਪਣੀ ਸਾਰੀ ਦੁਨੀਆ ਉੱਜੜ ਗਈ ਉਹ ਕੋਈ ਨਾ ਰੋਇਆ ਨਾ ਕਰ ਚਾਚਾ ਹੈਗਾ ਤਾਂ ਹੈਗਾ ਕਿਵੇਂ ਬਈ ਵਧੀਆ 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 ਤੂੰ ਕਿਵੇਂ ਚਾਚਾ ਮੈਨੂੰ ਤਾਂ ਮੇਰੇ ਯਾਰ ਦੋਸਤ ਨੇ ਫੋਨ ਕੀਤਾ ਸੀ ਜਦੋਂ ਉਹਨੇ ਬਾਪੂ ਦੇ ਬਾਈ ਬਾਰੇ ਦੱਸਿਆ ਮੈਂ ਤਾਂ ਨਾਂ ਦੇ ਨਾਲ ਭੱਜਿਆ ਆ ਉਹ ਸ਼ੇਰਾ ਤੂੰ ਕਿਉਂ ਉੱਥੋਂ ਭੱਜਣਾ ਤੀਗਾ ਇਹ ਤੈਨੂੰ ਤਾਂ ਨੀ ਫੋਨ ਕੀਤਾ ਪਿੱਛੇ ਜਿਹੜੇ ਤੇਰਾ ਕੰਮ ਕਾਰ ਆ ਸਾਰਾ ਖੜ ਜੂਗਾ ਚਾਚਾ ਕੰਮ ਕਾਰ ਪਰਿਵਾਰ ਤੋਂ ਉੱਪਰ ਤਾਂ ਨੀ ਹੁੰਦਾ ਕੋਈ ਨਾ ਸ਼ੇਰਾ ਜੇ ਤੂੰ ਆ ਗਿਆ ਤਾਂ ਚੰਗੀ ਗੱਲ ਹੀ ਹੈ ਮੈਂ ਕੰਮ 'ਚ ਹੱਥ ਵਟਾਏਗਾ ਮਾੜਾ ਮੋਟਾ ਫਿਰ ਕਿੰਨੇ ਟਾਈਮ ਵਾਸਤੇ ਛੁੱਟੀ ਆਇਆ ਪੁੱਤ ਮੈਂ ਤਾਂ ਚਾਚਾ ਹੁਣ ਪੱਕੇ ਹੀ ਆ ਗਿਆ ਚੱਲ ਕੋਈ ਨਾ ਪੁੱਤ ਦੁੱਖ ਸੁੱਖ ਹੁਣ ਆਪਸ 'ਚ ਹੀ ਵੰਡਾਂਗੇ ਆਪਾਂ ਚੱਲ ਤੂੰ ਐਂ ਕਰ ਅਸੀਂ ਜਾ ਕੇ ਆਉਂਦੇ ਸੀ ਕੰਮ ਮੈਂ ਤੇ ਜੈਲ ਤੂੰ ਘਰੇ ਚੱਲ ਮੈਂ ਘਰੇ ਆਉਣਾ 10-15 ਮਿੰਟਾਂ ਤੱਕ ਠੀਕ ਆ ਚੱਲ ਜੈਲ ਚੰਗੀ ਗੱਲ ਹੈ ਵੀਰਾ 15 ਸਾਨੂੰ ਤਾਂ ਵੱਟ ਰਹੇ ਨੇ ਆਪਣੇ ਮੰਡੀ ਪੂਰੀ ਵੀ ਲਾਉਂਗਾ ਆ ਗੱਡੀ ਕਿਹਦੀ ਆ ਗਈ ਉਹ ਤਾਂ ਮੈਂ ਤੈਨੂੰ ਪਛਾਣਿਆ ਨਹੀਂ ਹੈ ਮੈਂ ਹੀ ਬਲਦੇਵ ਮਾਸਟਰ ਕੰਮ ਅੱਛਾ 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 ਸਮਝ ਗਿਆ ਤੇ ਕਿਵੇਂ ਆਇਆ ਤੁਹਾਨੂੰ ਤਾਂ ਪਤਾ ਹੀ ਹੈ ਜੀ ਪਹਿਲਾਂ ਮੇਰੇ ਪਿਓ ਦੀ ਮੌਤ ਹੋ ਗਈ ਤੇ ਹੁਣ ਮੇਰੇ ਭਰਾ ਦਾ ਕਤਲ ਹੋ ਗਿਆ ਤੇ ਮੈਂ ਥਾਣੇ ਗਿਆ ਸੀ ਉੱਥੇ ਮੈਂ ਜਾਂਚ ਪੜਤਾਲ ਕੀਤੀ ਤਾਂ ਤੁਹਾਡੇ ਨੌਕਰ ਦਾ ਨਾਂ ਬੋਲ ਗਈ ਰਹੀ ਗੱਲ ਆਪਣਾ ਕੋਈ ਵੈਰ ਵੀ ਨਹੀਂ ਹੈਗਾ ਆਪਸ 'ਚ ਹੁਣ ਮੈਨੂੰ ਦੱਸੋ ਇਹ ਗੱਲ ਕੀ ਹੈ ਜੀ ਉਹ ਤਾਂ ਮੈਨੂੰ ਪਤਾ ਸੀ ਵੀ ਤੂੰ ਬਾਹਰੋਂ ਆ ਗਿਆ ਤੂੰ ਮੇਰੇ ਲਵੇ ਵੀ ਜ਼ਰੂਰ ਆਵੇਂਗਾ ਔਰ ਇਹ ਜਿਹੜਾ ਕਤਲ ਦਾ ਮਸਲਾ ਹੈ ਨਾ ਜਿੱਥੇ ਤੱਕ ਮੈਨੂੰ ਪਤਾ ਹੈ ਇਹ ਸਾਡੇ ਜਿਹੜਾ ਨਾ ਉਹ ਪਿਸਟਲ ਹੈ ਇਹ ਦੋ ਫਾਇਰ ਜਿਹੜੇ ਪਹਿਲਾਂ ਪਿਸਟਲ ਦੇ ਹੋਏ ਉਹ ਹੋਏ ਉਹ ਸਾਡੇ ਪਿਸਟਲ ਨਾਲ ਹੋਏ ਨੇ ਸਾਡੇ ਨੌਕਰ ਨੇ ਕਰੇ ਪਰ ਜਿਹੜਾ ਤੀਸਰਾ ਫਾਇਰ ਹੋਇਆ ਜਿਹੜੇ ਨਾਲ ਤੇਰਾ ਭਰਾ ਮਰਿਆ ਨਾ ਉਹ ਰਿਵਾਲਵਰ ਦਾ ਫਾਇਰ ਰਿਵਾਲਵਰ ਅਤੇ ਪਿਸਟਲ ਦੇ ਜਿਹੜੇ ਫਾਇਰ ਨੇ ਉਹਦੀ ਪੱਕਾ ਹੀ ਆਵਾਜ਼ 'ਚ ਫਰਕ ਪੁੱਤ ਰਹੀ ਗੱਲ ਨੌਕਰ ਦੀ ਨੌਕਰ ਮੇਰਾ ਨਿਰਦੋਸ਼ ਹੈ ਉਹਨੂੰ ਮੈਂ 5-4 ਦਿਨ 'ਚ ਛਿੜਵਾ ਲੈਣਾ ਜੇ ਤਾਂ ਉਹ ਤੋਂ ਵੀ ਪੁੱਛਗਿੱਛ ਕਰਨੀ ਹੋਊ ਤਾਂ ਤੂੰ ਆ ਕੇ ਉਹ ਤੋਂ ਵੀ ਪੁੱਛ ਲਈ ਕੀ ਗੱਲ ਹੋਈ ਹੈ ਮੈਂ ਉਹਨੂੰ ਉਹਦੇ 2 ਹੀ ਗੋਲੀਆਂ ਦਿੱਤੀਆਂ ਤੀਆਂ ਔਰ 2 ਹੀ ਖੋਖੇ ਮੇਰੇ ਲਵੇ ਪਏ ਨੇ ਤੀਜੀ ਗੋਲੀ ਜਿਹੜੀ ਚੱਲੀ ਹੈ ਤੇਰੇ ਭਰਾ ਦਾ ਕਤਲ ਤੀਜੀ ਗੋਲੀ ਨਾਲ ਹੋਇਆ ਮੈਂ ਉਹਦੇ ਪੁਲਿਸ ਨਾਲ ਵੀ ਬੜਾ ਜਿਦਿਆਂ ਵੀ ਮੈਂ ਮੇਰੇ ਨੌਕਰ ਨੂੰ 2 ਹੀ ਰਾਊਂਡ ਦਿੱਤੇ ਤੇ ਅਤੇ ਪਰ ਪੁਲਿਸ ਨੇ ਮੇਰੀ ਮੰਨੀ ਨਹੀਂ ਪੁੱਤ ਜਿੱਦੀ ਇਹ ਕਤਲ ਹੋਇਆ ਨਾ ਤੇਰਾ ਚਾਚਾ ਅਤੇ ਤੇਰਾ ਭਾਈ ਵੀ ਹੋਏ
ਗੱਲ ਪੁੱਤ ਕੋਈ ਦੇਖ ਹੀ ਨਾ ਲਵੇ ਹੁਣ ਤੂੰ ਇਹਦੀ ਪੁੱਛ ਪੜਤਾਲ ਕਰ ਵੀ ਇਹ ਕਤਲ ਕਿਵੇਂ ਹੋਇਆ ਕੀ ਗੱਲ ਹੈ ਇਹਦਾ ਮਤਲਬ ਤਾਂ ਜੀ ਕੋਈ ਤੀਜਾ ਬੰਦਾ ਵੀ ਹੈ ਸਾਰੇ ਮਸਲੇ 'ਚ ਬਿਲਕੁਲ ਬਿਲਕੁਲ ਪੁੱਤਰ ਸਾਰੀ ਇਨਕੁਆਇਰੀ ਕਰ ਲੈ ਉਦੋਂ ਬਾਅਦ ਸਾਡੀ ਜ਼ਰੂਰਤ ਪੈਂਦੀ ਹੈ ਅਸੀਂ ਤੇਰੇ ਨਾਲ ਚਲੋ ਠੀਕ ਹੈ ਪੁੱਜੀ ਮੈਂ ਫਿਰ ਚੱਲਦਾ ਜੀ ਠੀਕ ਹੈ ਪੁੱਤਰ ਪਹਿਲਾਂ ਕਰਨੈਲ ਸਿੰਘ ਖੂਨ ਖੂਨ ਹੀ ਹੁੰਦਾ ਉਦੋਂ ਕਿੰਨੀ ਲੜਾਈ ਹੋ ਕੇ ਗਿਆ ਤੀ ਇਹ ਹੈ ਦੇਖ ਲੈ ਮਾੜੀ ਜਿਹੀ ਗੱਲ ਸੁਣੀ ਹੈ ਆਹ ਹੋ ਗਿਆ ਉਹ ਹੋ ਗਿਆ ਮੁੰਡਾ ਭੱਜਿਆ ਆਇਆ ਉੱਥੋਂ ਇਨਕੁਆਇਰੀ ਕਰਕੇ ਆਪਣੇ ਲਵੇ ਆਇਆ ਹੁਣ ਤੂੰ ਹਿਸਾਬ ਲਾ ਖੂਨ ਖੂਨ ਹੀ ਹੁੰਦਾ ਬਾਈ ਸੱਚੀਆਂ ਨੇ ਹੈਲੋ ਹਾਂ ਜੈਲ ਕਿੱਥੇ ਆ ਚੱਲ ਮੈਂ ਆਉਣਾ ਤੇਰੇ ਲਵੇ ਜੇ ਘਰੇ ਰਹਿਣਾ ਘਰ ਵੜ ਵੜ ਖਾਂਦਾ ਜੇ ਖੇਤ ਆਉਣਾ ਖੇਤ ਆ ਕੇ ਮਨ ਉਦਾਸ ਹੋ ਜਾਂਦਾ ਚੱਲ ਕੋਈ ਨੀ ਤੂੰ ਟੈਨਸ਼ਨ ਨਾ ਲੈ ਮੈਂ ਹੈਗਾ ਨਾ ਤਾਂ ਹੀ ਯਾਰ ਅੱਜ ਤੈਨੂੰ ਫੋਨ ਲਾਇਆ ਸੀ ਜੇ ਖੇਤ ਹੋਏਗਾ ਤਾਂ ਤੇਰੇ ਕੋਲ ਆ ਜਾਂਦਾ ਚੱਲ ਕੋਈ ਨਾ ਬਈ ਉਦਾਸ ਨਾ ਹੋ ਆਪਾਂ ਸ਼ਹਿਰ ਚੱਲਦੇ ਨਾਲ ਗੇੜਾ ਗੂੜਾ ਲਾ ਆਵਾਂਗੇ ਉੱਥੇ ਨਾਲੇ ਪੈਗ ਸ਼ੈਗ ਲਾ ਆਵਾਂਗੇ ਨਾ ਨਾ ਬਈ ਸ਼ਹਿਰ ਜਾਣ ਦੀ ਤਾਂ ਕੀ ਲੋੜ ਆ ਆਪਣੇ ਲਵੇ ਹੈਗਾ ਪ੍ਰਬੰਧ ਜੇ ਪੀਣੀ ਆ ਗੱਡੀ 'ਚ ਪਈ ਆ ਫਿਰ ਲਿਆ ਕੱਢ ਕੇ ਹੋਰ ਕੀ ਚਾਹੀਦਾ ਬਸ ਬਈ ਬਹੁਤ ਆ ਇੱਕ ਗੱਲ ਕਹਾਂ ਬਾਈ ਯਾਰ
ਜਿੱਦਣ ਦਾ ਅਮਨ ਗਿਆ ਨਾ ਤੇ ਤਾਇਆ ਗਿਆ ਮੇਰਾ ਵੀ ਨਹੀਂ ਜੀ ਲੱਗਦਾ ਯਾਰ। ਚੱਲ ਉਹ ਤਾਂ ਠੀਕ ਹੈ ਜੈਲ, ਜੋ ਹੋਣਾ ਸੀ ਹੋ ਗਿਆ। ਤੂੰ ਐਂ ਦੱਸ ਜਿੱਦਣ ਅਮਨ ਖੇਤ ਆਇਆ ਸੀ ਉਦਣ ਖੇਤ ਦੇ ਨਾਲ ਕੌਣ ਕੌਣ ਸੀ? ਕੌਣ ਨਹੀਂ ਸੀ ਉਦਣ ਉਰੇ? ਮੈਂ ਸੀਗਾ, ਬਾਪੂ ਜੀ ਉਰੇ, ਸਾਰੇ ਸੀਗੇ ਉਰੇ। ਉਹ ਜੈਲ ਤੇਰਾ ਪਿਸਟਲ ਤਾਂ ਦਿਖਾ ਦੇ, ਊਂ ਤਾਂ ਬਥੇਰੀਆਂ ਫੋਟੋਆਂ ਭੇਜਦਾ ਸੀ ਉਹਦੇ ਨਾਲ। ਪਿਸਟਲ ਦਾ ਭੇਜਤਾ ਸੀ, ਰਿਵੋਲਵਰ ਲਿਆਂਦਾ ਹੁਣ ਮਹੀਨੇ ਪਹਿਲਾਂ। ਅੱਛਾ, ਯਾਰ ਰਿਵੋਲਵਰ ਤਾਂ ਦਿਖਾ ਦੇ ਫਿਰ। ਰਿਵੋਲਵਰ ਬਾਪੂ ਨੇ ਫੜ ਲਿਆ ਸੀ ਯਾਰ, ਉਹ ਜਿੱਦਣ ਦਾ ਅਮਨ ਵਾਲਾ ਉਹ ਹੋਇਆ ਨਾ, ਦਿੱਤਾ ਨਹੀਂ ਮੁੜ ਕੇ। ਇੱਥੇ ਤਾਂ ਯਾਰ ਪੁਲਿਸ ਵੀ ਨਹੀਂ ਕੋਈ ਕੰਮ ਕਰਦੀ। ਹਾਂ ਹਾਂ ਦੱਸ। ਪੈਸੇ ਦੇ ਜ਼ੋਰ ਤੇ ਗੋਬਿੰਦ ਸਿਆ, ਹਜ਼ੂਰ ਸਾਹਿਬ ਦਾ ਨਹਾਉਣ ਕਿਵੇਂ ਰਿਹਾ ਫਿਰ? ਹਾਂ ਸਰਦਾਰ ਜੀ, ਨਹਾਉਣ ਤਾਂ ਵਧੀਆ ਹੋ ਗਿਆ, ਪਰ ਮੇਰੇ ਭਾਈ ਵਾਲਾ ਜਾਂਦੇ ਆ ਗਲਤ ਚੜ ਗਿਆ। ਮੈਂ ਮੰਨਦਾ ਸਰਦਾਰ ਜੀ, ਉਹ ਨਸ਼ਾ ਤਾਂ ਕਰਦਾ ਪਰ ਉਹ ਬੰਦਾ ਨਹੀਂ ਮਾਰ ਸਕਦਾ, ਉਹ ਵੀ ਮਾਲਕ ਨੂੰ ਆਪਦੇ ਨੂੰ। ਉਹ ਬਾਕੀ ਗੋਬਿੰਦ, ਤੈਨੂੰ ਪਤਾ ਯਾਰ ਨਸ਼ੇ ਪੱਤੇ ਵਾਲੇ ਬੰਦੇ ਦਾ ਕਿਹੜਾ ਭਰੋਸਾ ਹੁੰਦਾ ਹੈਗਾ। ਜਦੋਂ ਤੂੰ ਗਿਆ ਹੋਇਆ ਸੀ ਉਹ ਤਾਂ ਬਹੁਤ ਵੱਧ ਗਿਆ ਸੀਗਾ, ਤੇਰੇ ਮਾਗਰੋਂ ਤਾਂ ਨਾ ਦਿਹਾੜੀ ਦਾ ਸਿਰ ਪਹਾੜਤਾ ਸੀ ਆਪਣੇ ਦਾ 200 ਰੁਪਏ ਪਿੱਛੇ। ਬਕਾਇਦਾ ਇੱਕ ਗੱਲ ਹੋਰ ਆ, ਅਮਨ ਨੇ ਉਹਨੂੰ ਮਾਰਦੇ ਨੂੰ ਦੇਖਿਆ, ਮੌਕੇ ਦਾ ਗਵਾਹ ਅਮਨ ਆ ਉੱਥੇ ਹੁਣ, ਤਾਂ ਹੀ ਪੁਲਿਸ ਨੇ ਚੱਕਿਆ ਹੈਗਾ। ਨਹੀਂ ਨਹੀਂ ਸਰਦਾਰ ਜੀ, ਮੈਂ ਉਹਨੂੰ ਮਿਲ ਕੇ ਆਇਆ ਆਉਂਦਾ ਹੋਇਆ, ਉਹਦਾ ਬਹੁਤ ਰੋਂਦਾ ਸੀ ਮੇਰੇ ਕੋਲ, ਕਹਿੰਦਾ ਮੈਂ ਨਹੀਂ ਮਾਰਿਆ ਹੈਗਾ। ਸਰਦਾਰ ਜੀ, ਮੈਨੂੰ ਗੱਲ ਦਾ ਸਾਰੀ ਪਤਾ ਲੱਗ ਗਈ, ਉਹਨੇ ਸਾਰਾ ਕੁਝ ਦੱਸਤਾ ਮੈਨੂੰ, ਹੁਣ ਤੁਸੀਂ ਦੇਖ ਲਓ ਵੀ ਮਸਲਾ ਸੁਲਝਾਉਣਾ ਹੈ ਕਿ ਉਲਝਾਉਣਾ। ਹੈਲੋ, ਉਹ ਮੇਰੀ ਗੱਲ ਸੁਣ ਵਕੀਲ, ਮੈਂ ਤੈਨੂੰ 10 ਲੱਖ ਰੁਪਇਆ ਦੂੰ, ਤੈਂ ਮੈਨੂੰ 5 ਕਿਹਾ ਸੀਗਾ, ਪਰ ਕੇਸ ਮੇਰੇ 'ਤੇ ਉਲਟ ਨਹੀਂ ਪੈਣਾ ਚਾਹੀਦਾ, ਮੈਂ ਪੁਲਿਸ ਵਾਲੇ ਨਾਲ ਆਪ ਹੀ ਗੱਲ ਕਰੂੰ। ਪਰ ਤੈਨੂੰ ਗੱਲ ਕਹੀਦੀ, ਜੇ ਕੇਸ ਮੇਰੇ 'ਤੇ ਉਲਟ ਪੈ ਗਿਆ ਜਿਵੇਂ ਮੈਂ ਉਹਦੇ ਭਾਈ ਅਤੇ ਭਤੀਜੇ ਨਾਲ ਕੀਤਾ ਸੀਗਾ, ਉਸ ਤੋਂ ਬਾਅਦ ਤੇਰਾ ਗਲਾ ਮੈਂ ਫੜੂੰ, ਨੋਟ ਕਰ ਲਾ ਧਿਆਨ ਨਾਲ, ਜਿਹੜਾ ਉਹ ਮੁੰਡਾ ਬਾਹਰੋਂ ਆਇਆ ਨਾ, ਉਹ ਪੁੱਛੀ ਤੂੰ ਪੂਰੀ ਕਰ ਰਿਹਾ ਹੈਗਾ ਪਿੰਡ ਦੇ ਵਿੱਚ, ਫਿਰ ਉਹ ਚੱਲ ਜਾਏਗਾ ਵੀ ਜਾ ਕੇ ਆਏਗਾ। ਉਹ ਹੀਰੇ ਵਰਗਾ ਪੁੱਤ ਦੀ ਉਹ ਭਈਏ ਜੀ ਪਤਾ ਨਹੀਂ ਕੀ ਅੱਖਾਂ ਫੁੱਟੀਆਂ ਸੀਗੀਆਂ। ਹਾਂ ਠੀਕ ਆ, ਚੱਲ ਮਾਮਾ ਫੇਰ ਕਰਦਾ ਗੱਲ, ਹੈਰੀ ਆ ਗਿਆ ਸੀਗਾ। ਹਾਂ ਹਾਂ ਠੀਕ ਹੈ। ਹੋਰ ਭਤੀਜਾ ਕਿਵੇਂ ਆ? ਮੈਂ ਤਾਂ ਠੀਕ ਆ ਚਾਚਾ, ਗੱਲਾਂ ਤੁਹਾਡੀਆਂ ਨਹੀਂ ਸਹੀ ਲੱਗਦੀਆਂ ਮੈਨੂੰ। ਮਤਲਬ ਕੀ ਹੈ ਤੇਰਾ ਭਤੀਜਾ ਕਹਿਣ ਦਾ? ਚਾਚਾ ਗੱਲ ਤਾਂ ਐਂ ਆ, ਮੈਂ ਪਰਸੋਂ ਜੈਲ ਲੈ ਕੇ ਘਰੇ ਜਾ ਕੇ ਆਇਆ, ਉਹਨਾਂ ਨੇ ਦੱਸਿਆ ਜਿੱਦਣ ਅਮਨ ਦਾ ਕਤਲ ਹੋਇਆ ਉਦਣ ਤੂੰ ਅਤੇ ਤੇਰਾ ਪੁੱਤ ਉੱਥੇ ਸੀ ਜਿੱਥੇ ਅਮਨ ਦਾ ਕਤਲ ਹੋਇਆ, ਪਰ ਜਦੋਂ ਮੈਂ ਤੈਨੂੰ ਪੁੱਛਿਆ ਤੂੰ ਕਹਿੰਦਾ ਸੀ ਮੈਂ ਉੱਥੇ ਹੈ ਨਹੀਂ ਸੀ।
ਭਤੀਜਾ ਲੋਕਾਂ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਨਾ ਦਿਆ ਕਰ, ਲੋਕ ਤਾਂ ਪੈਰ ਪਾਉਣ ਨੂੰ ਮੂਹਰੇ ਰਹਿੰਦੇ ਨੇ ਆਪਣੇ 'ਚ। ਲੋਕਾਂ ਦੀ ਗੱਲ ਛੱਡ ਚਾਚਾ, ਤੇਰੇ ਪੁੱਤ ਨੇ ਸਾਰੀ ਗੱਲ ਦੱਸੀ ਆ ਮੈਨੂੰ, ਹੁਣ ਉਹ ਵੀ ਆਪਣੇ 'ਚ ਪੈਰ ਪਾਉਣ ਨੂੰ ਫਿਰਦਾ। ਕੀ ਕਹਿੰਦਾ ਭਤੀਜ ਤੈਨੂੰ ਜੈਲ ਲੈ ਹੋਣਾ? ਚਾਚਾ ਜੈਲ ਨੇ ਮੈਨੂੰ ਦੱਸਿਆ ਜਿੱਦਣ ਅਮਨ ਦਾ ਕਤਲ ਹੋਇਆ ਉਦਣ ਤੂੰ ਤੇ ਜੈਲ ਉੱਥੇ ਸੀ, ਪਰ ਆਪਾਂ ਜਿੱਦਣ ਪਹਿਲੀ ਵਾਰ ਮਿਲੇ ਸੀ ਉਦਣ ਤੂੰ ਮੈਨੂੰ ਕਹਿੰਦਾ ਸੀ ਵੀ ਤੂੰ ਤੇ ਜੈਲ ਉੱਥੇ ਹੈ ਨਹੀਂ ਸੀ, ਤੇ ਪੁਲਿਸ ਨੇ ਵੀ ਮੈਨੂੰ ਆਹੀ ਗੱਲ ਕਹੀ ਹੈ। ਹੁਣ ਤੂੰ ਮੈਨੂੰ ਆਪ ਹੀ ਦੱਸ, ਤੇਰਾ ਪੁੱਤ ਝੂਠ ਬੋਲੂਗਾ? ਆਪਣੇ ਵਿੱਚ ਲਗਾਈ ਪਾਉਣ ਨੂੰ ਫਿਰਦਾ ਉਹ? ਇਸ ਹਾਲਤ ਦਾ ਮੇਰਾ ਭਾਈ ਸੱਚ ਹੀ ਬੋਲਦਾ ਜੀ, ਇਹ ਸਾਰਾ ਕੁਛ ਇਹਨਾਂ ਦੀ ਕਿੱਤਾ ਧਰਿਆ। ਚਾਚਾ ਦੂਜੀ ਗੱਲ, ਜਿਹੜੀ ਅਮਨ 'ਤੇ ਗੋਲੀ ਵੱਜੀ ਆ ਉਹ ਰਿਵਾਲਵਰ ਦੀ ਆ, ਅਤੇ ਮੈਂ ਜੈਲ ਉਹਨਾਂ ਨੂੰ ਪੁੱਛ ਕੇ ਆਇਆ ਸੀ, ਉਹਨਾਂ ਕੋਲ ਤਾਂ ਪਿਸਟਲ ਆ, ਅਤੇ ਜੈਲ ਨੇ ਵੀ ਮੈਨੂੰ ਇਹੀ ਗੱਲ ਦੱਸੀ ਆ ਜਿਹੜਾ ਤੁਸੀਂ ਰਿਵਾਲਵਰ ਲਿਆ ਮਹੀਨੇ ਹੀ ਪਹਿਲਾਂ ਪਿਸਟਲ ਵੇਚ ਕੇ। ਉੱਥੇ ਜੈਲ ਨੇ ਵੀ ਬਕਾਈ ਮਾਰਤੀ, ਉਹ ਆਪਾਂ ਦਾ ਕੋਲ ਇੱਚੀ ਨਹੀਂ ਹੈਗਾ। ਚਾਚਾ ਉਹ ਰਿਵਾਲਵਰ ਵੀ ਹੁਣ ਤੁਹਾਡੇ ਲਈ ਹੈ, ਤੁਸੀਂ ਉਹ ਗਾਇਬ ਕੀਤਾ ਹੋਇਆ। ਗੱਲ ਤਾਂ ਹੁਣ ਮੈਨੂੰ ਸਾਰੀ ਪਤਾ ਲੱਗੀ ਜਾਂਦੀ ਹੈ, ਹੁਣ ਤੂੰ ਦੇਖ ਲਾ। ਭਤੀਜਾ ਮੈਂ ਤੈਨੂੰ ਸਾਰੀ ਗੱਲ ਦੱਸ ਦਾਂਗਾ, ਆਪ ਬਹਿ ਕੇ ਸਾਰੀ ਗੱਲ ਨਿਬੇੜਦੇ ਹਾਂ। ਹੈਲੋ ਠਾਂਗਾ ਸਾਹਿਬ, ਮੈਂ ਜਿਹਾ ਬੋਲ ਰਿਹਾ ਜੀ, ਛੇਤੀ ਮਾੜੇ ਘਰੇ ਪਹੁੰਚੋ, ਹੈਰੀ ਮੇਰੇ ਡੈਡੀ ਨੂੰ ਗੋਲੀ ਮਾਰ ਕੇ ਭੱਜ ਗਈ, ਮੈਂ ਉਹਦੇ ਪਿੱਛੇ ਜਾ ਰਿਹਾ, ਬੜੇ ਛੇਤੀ। ਹਾਂਜੀ
ਹੁੰਦਾ ਬਾਪੂ ਖੁਸੈਨ ਜਿਹੜੇ ਨੇ ਤੈਨੂੰ ਘਰੋਂ ਧੱਕੇ ਮਾਰ ਮਾਰ ਕੇ ਕੱਢਿਆ ਸੀ ਅੱਜ ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੇ ਅੱਗ ਨਹੀਂ ਖੁੱਲੂਗੀ ਅੱਜ ਤੋਂ ਬਾਅਦ ਪੁੱਤ ਉਹ ਪੁੱਤ ਜਿੱਦਣ ਉਹਨਾਂ ਨੇ ਆਪਾਂ ਨੂੰ ਘਰੋਂ ਕੱਢਿਆ ਸੀ ਨਾ ਇੱਥੇ ਸੱਟ ਵੱਜੀ ਸੀ ਕਾਲਜੇ ਤੇ ਮੈਂ ਸਮਝ ਗਿਆ ਸੀ ਬਾਪੂ ਤੇਰੀ ਸਾਰੀ ਦੁੱਖ ਤੇਰਾ ਸਾਰਾ ਜਾਣਦਾ ਮੈਂ ਗੱਲ ਸੁਣੋ ਇੱਕ ਤੂੰ ਮੇਰੀ ਸਾਰੀ ਜ਼ਿੰਦਗੀ ਅਸੀਂ ਦੋਨੇ ਭਾਈ ਕਮਾਈ ਕਰਦੇ ਮਰ ਗਏ ਤੈਂ ਸਾਡਾ ਕੋਈ ਕਬੀਲਾ ਜਿਹਾ ਹੱਥ ਵੰਡਾਇਆ ਸਾਰੀ ਜ਼ਿੰਦਗੀ ਤਾਂ ਕਾਪੀਆਂ ਗਾਲੀਆਂ ਕਰੀਆਂ ਨੇ ਜਦੋਂ ਹੁਣ ਬੰਟਵਾਰੇ ਦੀ ਗੱਲ ਆ ਗਈ ਤੂੰ ਹਿੱਸਾ ਮੰਗਣ ਲੱਗ ਗਿਆ ਇੱਥੇ ਆ ਕੇ ਜਿਹੜਾ ਹਿੱਸਾ ਤੈਨੂੰ ਲਿਖਿਆ ਕਾਇਦ ਨੂੰ ਉਹੀ ਮਿਲੂ ਇਸ ਤੋਂ ਬਾਅਦ ਇਸ ਘਰ 'ਚੋਂ ਕੁਛ ਨਹੀਂ ਮਿਲਦਾ ਤੂੰ ਸਾਡੇ ਵਾਸਤੇ ਅਸੀਂ ਤੇਰੇ ਲਈ ਮਰ ਚੁੱਕੇ ਜਾਂ ਦਫਾ ਹੋ ਜਾਏ ਤੂੰ ਤੇਰੇ ਆਦਰ ਤੇ ਬੈਠੇ ਕਦੋਂ ਮੇਰਾ ਪੁੱਤ ਵੱਡਾ ਹੋ ਕਦੋਂ ਉਹਨਾਂ ਦਾ ਬਾਦਲਾ ਲਓ ਤੂੰ ਬਾਪੂ ਹੁਣ ਤਾਂ ਖੁਸ਼ ਹੈ ਤੂੰ ਪੁੱਤ ਖੁਸ਼ ਵਰ ਜਾ ਖੁਸ਼ ਜਿਉਂਦਾ ਤੇ ਕਰਤਾ ਅੱਜ ਤਾਂ ਮੈਂ ਤਾਂ ਹੀ ਤੈਨੂੰ ਪੜ੍ਹਾਇਆ ਲਿਖਾਇਆ ਤਾਂ ਹੀ ਤੈਨੂੰ ਪੁਲਿਸ 'ਚ ਭਰਤੀ ਕਰਾਤਾ ਹੈਗਾ ਬਦਲਾ ਵੀ ਲੈ ਲਿਆ ਫਿਰ ਆਪਾਂ ਬਾਪੂ ਦਿਮਾਗ ਤੇਰਾ ਦੀ ਆਪ ਰਾਪਣੀ ਚੱਲ ਗਈ ਕਰਦੇ ਸੀਗੇ ਪੈਸੇ ਤੇ ਜ਼ੋਰ ਤੇ ਹਵਾ ਕਰਦੇ ਸੀ ਪੈਸਾ ਨਹੀਂ ਤੇ ਦਿਮਾਗ ਚੱਲਦਾ ਦਿਮਾਗ ਫਿਰ ਹੁਣ ਰੋਟੀ ਪਾਣੀ ਖਾਈ ਚੱਲ ਮੁਰਗਾ ਹੀ ਖਾਵਾਂਗੇ ਹੁਣ ਤਾਂ ਮੁਰਗਾ ਖਾ ਜੀ ਮੁਰਗਾ